जय श्री देख रहे तुसी, मैं केपी सिंह अज का मुद्दा भी सब का स्वागत करता। जगी जोल ये नाम 5 साल पहला भारत की सियासत दे विच बहुत गूंजिया। सिख कारकुन वजों इस शख्स नूं पेश किया गया ते शायद कुछ लोग जगी जोल का नाम अज विसार चुके होण, पर उन्हों दा परिवार ये नाम कदे नहीं भुलदा पिया क्योंकि 5 साल तो वह जेल में कैद है ते वह लगातार अपीलां करदे पे आ कि साडा जिहड़ा मुंडा हैगा वह बेगुनाह हैगा, उन्हों छड़ दिता जाए। पर इत्थे केस जिहड़े पए हुए आ उन्हां दे मुताबक जगी जोल लई मुश्किलां लगातार वधदियां पईआं। उन्हां दा परिवार, उन्हां दे वकील लगातार यह दावा करते पे आ कि सारे इल्जाम बेबुनियाद ने, पर जो तिकर सबूत सामने नहीं आते, जो तिकर ए इस पूरे मामले ते ट्रायल नहीं चलते, उ तिकर कुछ भी तस्वीर साफ नहीं हो सकी। इहोजे सवाल साढ़े सामने पे आ। NI ने किन्ने केस किए है, होर किन्ने केस है किया, कुल 11 मामले है ते 11 मामले विचों किन्ने मामलों के विच जगी जोल अजे तिकर मुश्किलों विच। सारे सवाल होण के जगी जोल के 5 साल की ने बाकी। सवाल फटाफट तुहानू पॉइंटर दस दिए, अज का मुद्दा विच जगी जोल 5 साल ते सवाल। जगतार सिंह उर्फ जगी जोल की कैद में 5 साल पूरे हो चुके हैं। जगी की रिहाई के हक में वक् वक् मुल्कां च मुजाहरे किए जा रहे हैं। जगी फ्री इहोजे नारे लगाए जा रहे हैं, जगी फ्री नाओ इहोजे नारे लगाए। विआह तो 2 हफ्ते बाद पंजाब विच गिरफ़्तार किया गया सी जगी जोल नूं, जगतार सिंह जोल नूं फरीदकोट की जेल में, नाभा की जेल में, उस तो बाद दिल्ली तिहाड़ जेल में नज़रबंद किया गया जगी जोल नूं। ते हुण भी सवाल उठते पे कि वीडियो कॉन्फ्रेंसिंग जरिए जिहड़ी परिवार नाल मिलनी हुंदी सी वो हो रही है कि नहीं हो रही। स्कॉटिश नागरिक है ते इस नागरिक ते कतल इरादा कतल दे मामले दर्ज किए हुए ने। NI दे तकरीबन 8 मामले हैगे है। जगी जोल दे परिवार ते वकीलों ने इल्जामों नूं नकारिया, लगातार नकारिया, कहिंदे साडा मुंडा बेगुनाह। वकील भी कहिंदे आ कि कोई सबूत नहीं हैगे ते इहो जे सवाल सामने पे। पीड़ित परिवार वालों जगी जोल ते तशद्दुद करन दे इल्जाम लगाए गए हैं कि तशद्दुद किया गया। UK में सत्ता परिवर्तन होया तो उस परिवर्तन तो बाद परिवार को कुछ आस बजी है। जगी जोल ने इस पूरे मामले में कुछ लिखत जड़ियाँ वो भी सामने आई ने UK की गौरमेंट को किया गया। तो इस पूरे मुद्दे गलबात करने लिए बहुत ही खास मेहमान साडा मौजूद है कि उन्होंने तारुफ करा रहे हैं तो उस तो बाद चर्चा शुरू करा। जगतार सिंह उर्फ जगी जोल के भरा जे लगातार इस पूरे मामले कानूनी पैरवाई भी करते पे है तो लोगों को अपील भी करते पे है। गुरप्रीत सिंह जोल, तुहाडा बहुत स्वागत है सर, तुसीं वक्त कढ़िया। थैंक यू फादर भाई। वाहिगुरु जी का खालसा, वाहिगुरु जी की वाहिगुरु खालसा वाहिगुरु फतेह। जसपाल सिंह माजपुर, इन्होंने बहुत इहोजे केस अपने हाथ में लए हुए हैं, पर जगी जोल के केस के लगातार ये दावा करते पे है कि इस केस के भारतीय कानून के मुताबक इस केस नूं लमकाया जा रहा। कुछ केसों के ट्रायल है जिहड़े कदों चलणगे, सबूत कदों मुहैया होणगे, इस बाबत तो कहिंदे सानूं कोई जानकारी नहीं मिल पा रही। तो हुण वीडियो कॉन्फ्रेंसिंग जरिए परिवार को मिलने का मुद्दा वो भी लगातार चुकते पे है। जसपाल सिंह माजपुर, तुहाडा बहुत स्वागत है सर। हाँ जी, धन्यवाद भी। गुरप्रीत सिंह जोल, वैसे इस मुश्किल घड़ी के सवाल करने भी औखे होंगे, परिवार को जवाब देने भी औखे होंगे है। तुसीं जगी जोल नाल आखिरी बार कदों गलबात की है? हाँ जी भाजी, पहली गल तो शुरू तो मैं ये कहना चाहता, अपने न्याणे का सारे नूं पता हुंदा, जिहड़ा न्याणा 5 मिंट तुहाडे कोलों पढ़े हो जावे तुहानूं तकलीफ हुंदी है, मां-पिओ नूं हुंदी है। सानूं 5 साल हो गए है कि जग्गी साडे कोलों पढ़े होया, जदों अज वाले दिन ही उहनूं 4 नवंबर नूं लैके चक के लैके गए है, जदों अपनी वाइफ दे नाल शॉपिंग करन जाण डिया सी, रामाबंडी तो गड्डी रोकी गई, किसी ने नहीं दस्या गया कि असी पुलिस वाले आ जी की आरे उपर जिदा टोपा जहा पा के कला टोपा पा के उन्होंने वैन में चक के लै गए। उस तो बाद सानू 10 दिन नहीं पता लगा वो कित्थे सी कित्थे नहीं हैगा सी। इत्थे दी सरकार नू भी असी दस्से आ कि सानू तो पहले ही शक सी उस वेले कि जग्गी नू अगवा किया होना वा, क्योंकि नवा ब्याह किया वा, ब्रिटन तो आया वा, उत्थे कोई अरेंसम वाले होगा, सानू ये सी उस वेले, सानू इदां दा कोई नहीं सी। इतों तक मैं तो मेरा छोटा भरा भी असी इंडिया आए देखने नूं की होया 7 नवंबर 2017 में कैप्टन अमरिंदर सिंह उस वेले कर दिया वा प्रेस कॉन्फ्रेंस जिच काफ़ी इल्जाम लगे। ये मैं इस करके इस पॉइंट भी जी शुरू हो लगा, 7 नवंबर 2017 में कैप्टन अमरिंदर सिंह DGP काफ़ी बड़ी प्रेस कॉन्फ्रेंस की सी, तो कहें कि सी
RSS ਮਰਡਰ ਵਿੱਚ ਅਸੀਂ ਬੰਦੇ ਫੜੇ ਗਏ ਆ, ਸਾਡੇ ਕੋਲ ਸਾਰੇ ਸਬੂਤ ਆ, ਲੇਕਿਨ 5 ਸਾਲ ਹੋ ਗਏ ਹਜੇ ਤੱਕ ਟ੍ਰਾਇਲ ਨਹੀਂ ਸ਼ੁਰੂ ਹੋਈ। ਇੱਥੇ ਤੱਕ ਆ ਇਹ ਸਵਾਲ ਆ ਜਾਂਦਾ, ਜਿਹੜੇ ਵੀ ਤੁਹਾਡੇ ਸੁਣਨ ਵਾਲੇ ਹੈਗੇ ਆ, ਦੇਖਣ ਵਾਲੇ ਆ, ਜਿਹੜੇ ਅਸੀਂ ਤਾਂ ਕਹਿੰਦੇ ਆ ਪਰਿਵਾਰ ਵੱਲੋਂ ਕਿ ਜੱਗੀ ਬੇਕਸੂਰ ਆ, ਵਕੀਲ ਨੇ ਜੋ ਕੇਸ ਦੇਖਿਆ ਉਹ ਵੀ ਕਹਿੰਦੇ ਆ ਬੇਕਸੂਰ ਆ। ਇੱਥੋਂ ਲੈ ਕੇ NGO ਜਿੱਦਾਂ ਰਿਪਰੀਵ ਆ, ਕਾਫੀ ਮਾਨੀ NGO ਆ ਵਰਲਡ ਵਾਈਡ, ਅਮੈਰੀਕਾ ਤੱਕ। ਰੀਸੈਂਟਲੀ 20 ਸਾਲ ਬਾਅਦ ਇੱਕ ਬੰਦਾ ਅਮੈਰੀਕਾ 'ਚੋਂ ਗਟਾਨਮੋ ਬੇ 'ਚੋਂ ਉਹਨਾਂ ਨੇ ਕਢਾਇਆ, ਕਿਉਂਕਿ ਜਦੋਂ ਉਹ ਤੁਹਾਡੀ ਹੈਲਪ ਕਰਦੇ ਆ ਉਹ ਸਾਰਾ ਕੁਝ ਦੇਖ ਕੇ ਕਰਦੇ ਆ, ਉਹ ਉੱਦਾਂ ਹੀ ਨਹੀਂ ਕਹਿ ਦਿੰਦੇ ਕਿ ਜੱਗੀ ਨਿਰਦੋਸ਼ ਆ, ਕਿ ਉਹਨੂੰ ਬਿਨਾਂ ਵਜ੍ਹਾ ਤੋਂ ਫੜਿਆ ਗਿਆ ਵਾ। ਤੇ ਹਜੇ ਤੱਕ ਚਾਰਜ ਜਿਹੜੇ 3 ਕੇਸਾਂ 'ਚ ਲੱਗੇ NIA ਕੇਸ ਵਿੱਚ, ਉਹ ਵੀ ਇਸ ਮਹੀਨੇ ਪਿਛਲੇ ਮਹੀਨੇ ਲੱਗੇ। ਸੋ ਉਸ ਕਰਕੇ ਜਿਹੜੀ ਗੱਲਬਾਤ ਆ ਜਾਂਦੀ ਆ ਕਿ 5 ਸਾਲ ਹੋ ਗਏ ਹਜੇ ਤੱਕ ਟ੍ਰਾਇਲ ਨਹੀਂ ਸ਼ੁਰੂ ਹੋਈ, ਤੇ ਇਹ 'ਚ ਸਾਡੀ ਕਮੀ ਨਹੀਂ ਰਹੀ, ਇਹਦੇ ਵਿੱਚ ਵਕੀਲ ਦੀ ਕਮੀ ਨਹੀਂ ਰਹੀ। ਭਾਜੀ ਮੰਝਪੁਰ ਇੱਥੇ ਨਾਲ ਲੱਗੇ ਆ, ਤਕਰੀਬਨ 270 ਪੇਸ਼ੀਆਂ 'ਤੇ ਪਹੁੰਚੇ ਆ। 270 ਕਹਿਣਾ ਸੌਖਾ, ਪਿਛਲੇ 5 ਸਾਲ ਵਿੱਚ ਆਪਾਂ ਸੁਣਿਆ ਹੁੰਦਾ ਸੀ ਛੋਟੇ ਹੁੰਦਿਆਂ ਨੇ, ਸਾਡਾ ਜਨਮ ਇੱਥੇ UK ਦਾ ਵਾ, ਕਿ ਉੱਥੇ ਅਦਾਲਤਾਂ ਵਿੱਚ ਤਰੀਕ ਉੱਤੇ ਤਰੀਕ ਪੈਂਦੀ ਆ। ਮੈਂ ਵਕੀਲ ਸਾਹਿਬ ਨੂੰ ਇਹ ਵੀ ਨਹੀਂ ਕਹਿ ਸਕਦਾ, ਕਈ ਮੈਂ ਇਹ ਵੀ ਦੇਖਿਆ ਕਿ ਵਕੀਲ ਸਾਹਿਬ ਨਹੀਂ ਜਾਂਦੇ, ਜਿਹੜਾ ਬੰਦਾ ਸਾਡਾ ਵਕੀਲ ਕੀਤਾ ਗਿਆ 217 ਪੇਸ਼ੀਆਂ 'ਤੇ ਪੇਸ਼ ਹੋਇਆ ਵਾ, ਅਤੇ ਉਹਨੂੰ ਅਸੀਂ ਫਿਰ ਕਿੱਦਾਂ ਕਹੀਏ ਕਿ ਤੁਸੀਂ ਆਪਣੀ ਪੈਰਵਾਈ ਨਹੀਂ ਕਰਦੇ। ਉਲਟ ਸਾਡੇ ਉੱਤੇ ਇਲਜ਼ਾਮ ਲੱਗੇ ਜਾਂਦੇ ਆ ਕਿ ਸਾਡਾ ਵਕੀਲ ਡਿਲੇ ਕਰਦਾ ਵਾ, ਜਦੋਂ UK ਸਰਕਾਰ ਪੁੱਛਦੀ ਇੰਡੀਅਨ ਸਰਕਾਰ ਨੂੰ, ਕਹਿੰਦੇ ਤੁਹਾਡਾ ਵਕੀਲ ਡਿਲੇ ਕਰਦਾ। ਲੇਕਿਨ ਸਭ ਤੋਂ ਵੱਡੀ ਗੱਲ ਇਹ ਆ ਕਿ UK ਸਰਕਾਰ ਦੇ ਨੁਮਾਇੰਦੇ ਹੁੰਦੇ ਆ NIA ਕੇਸ ਵਿੱਚ, ਉਹ ਆਪ ਦੇਖ ਲੈਂਦੇ ਕੌਣ ਡਿਲੇ ਕਰਦਾ ਕੌਣ ਨਹੀਂ। ਜਿਹੜਾ ਬੰਦਾ ਪੰਜਾਬ ਤੋਂ ਜਾ ਕੇ ਦਿੱਲੀ ਪੂਰਾ ਪੇਸ਼ ਹੁੰਦਾ, ਆਪਣੀ ਪੈਰਵਾਈ ਮੂਹਰੇ ਸੁਣਾਉਂਦਾ ਵਾ, ਉਹਨੂੰ ਆਪ ਇੱਥੇ ਦੀ ਸਰਕਾਰ ਦੇਖ ਲੈਂਦੀ ਹੈ ਕੀ। ਗੁਰਪ੍ਰੀਤ ਜੀ, ਗੁਰਪ੍ਰੀਤ ਜੀ, ਮੈਨੂੰ ਇਹ ਲੱਗਦਾ ਕਿ ਤੁਹਾਨੂੰ ਪੂਰੀ ਕਾਰਵਾਈ 'ਤੇ ਸ਼ੱਕ ਹੈਗਾ, ਤੁਹਾਨੂੰ ਕਿਸੇ 'ਤੇ ਤਾਂ ਵਿਸ਼ਵਾਸ ਕਰਨਾ ਪਊਗਾ ਨਾ। ਨਹੀਂ ਦੇਖੋ, ਅਸੀਂ ਤਾਂ ਅਸੀਂ ਅਸੀਂ ਤਾਂ ਵਿਸ਼ਵਾਸ 'ਤੇ ਤੁਰੇ ਹਾਂ। ਹੁਣ ਮੈਂ ਇੱਥੇ ਵਕੀਲ ਆ UK ਵਿੱਚ, ਅਸੀਂ ਵਿਸ਼ਵਾਸ 'ਤੇ ਤੁਰੇ ਹਾਂ ਕਿ ਲੀਗਲ ਸਿਸਟਮ ਜਿਹੜਾ ਵਾ ਉਹ ਇਨਸਾਫ ਕਰੂੰਗਾ। ਪਰ ਜਿਹੜਾ ਰਿਮਾਂਡ ਦੇ ਉੱਤੇ ਬੰਦਾ 5 ਸਾਲ ਹੋ ਗਏ, ਹਜੇ ਅੰਡਰ ਟ੍ਰਾਇਲ ਆ 5 ਸਾਲ, ਉੱਥੇ ਕਿੱਦਾਂ ਬੰਦਾ ਵਿਸ਼ਵਾਸ ਕਰੇ? ਜਦੋਂ ਪ੍ਰੋਸੀਕਿਊਸ਼ਨ, ਭਾਜੀ ਇੱਕ ਮਿੰਟ ਮੈਂ ਜ਼ਰੂਰ ਕਹਿਣਾ ਚਾਹੁੰਦਾ ਹੈ, ਜਦੋਂ ਪ੍ਰੋਸੀਕਿਊਸ਼ਨ ਕੈਨੇਡਾ ਚਲ ਜਾਂਦਾ ਛੁੱਟੀ ਮਨਾਉਣ, ਪ੍ਰੋਸੀਕਿਊਸ਼ਨ ਵਾਲਾ ਵਕੀਲ ਉੱਥੇ ਪਹੁੰਚਦਾ ਨਹੀਂ ਤਰੀਕ 'ਤੇ, ਤਾਂ ਅੱਗੇ ਤਰੀਕ ਮੰਗ ਲੈਂਦੇ ਆ, ਫਿਰ ਕਹਿ ਦਿੰਦੇ ਕਿ ਸਾਨੂੰ ਉਹਦੀ ਵੇਟ ਕਰਨੀ ਪੈਣੀ ਹੈ, ਫਿਰ ਕਹਿ ਦਿੰਦੇ ਉਹ ਬਿਮਾਰ ਹੋ ਗਿਆ ਕੋਵਿਡ ਕਰਕੇ ਅਸੀਂ ਨਹੀਂ ਉੱਥੇ ਪਹੁੰਚ ਸਕਦੇ। ਉਸ ਤੋਂ ਬਾਅਦ ਉਹੀ ਪ੍ਰੋਸੀਕਿਊਸ਼ਨ ਫਿਰ ਬਦਲ ਦਿੰਦੇ ਆ, ਇਹ ਲਮਕਾਉਣ ਦੀ ਗੱਲ ਨਹੀਂ ਹੋ ਜਾਂਦੀ ਤਾਂ ਫਿਰ ਕੀ ਹੋ ਜਾਂਦਾ ਉੱਥੇ ਦਾ ਜਿਹੜਾ ਚਲੋ ਸਿਸਟਮ? ਤੁਹਾਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਲਮਕਾਇਆ ਜਾ ਰਿਹਾ ਕੇਸ ਜਾਣ ਬੁੱਝ ਕੇ, ਮੇਰਾ ਸਵਾਲ ਸੀਗਾ ਕਿ ਜੱਗੀ ਜੋਲ ਨਾਲ ਆਖਰੀ ਵਾਰ ਤੁਹਾਡੀ ਗੱਲਬਾਤ ਕਦੋਂ ਹੋਈ ਸੀ? ਜੱਗੀ ਨਾਲ ਮੇਰੀ ਹੋਈ ਸੀ ਸੈਚਰੇ ਗੱਲ, ਕਾਫੀ ਸਮੇਂ ਬਾਅਦ 'ਚ ਸੈਚਰੇ ਵਾਲੇ ਦਿਨ ਜੇਲ੍ਹ ਵਿੱਚੋਂ ਇੰਡੀਅਨ ਸਰਕਾਰ ਨੇ ਜੱਗੀ ਨੂੰ ਫੋਨ ਕਰ ਦਿੱਤਾ ਸੀ, ਉਹਦੇ ਵਿੱਚ ਮੇਰੀ ਗੱਲ ਹੋਈ ਸੀ ਅਤੇ ਜੱਗੀ ਦੀ ਵਾਈਫ ਨਾਲ ਉਹਨਾਂ ਨਾਲ ਗੱਲ ਹੋਈ ਸੀ। ਇਹ ਬਹੁਤ ਲੰਮੇ ਸਮੇਂ ਬਾਅਦ 'ਚ ਉਹਨਾਂ ਨੇ ਗੱਲ ਹੋਣ ਦਿੱਤੀ ਸੀ, ਅਤੇ ਸਾਡਾ ਮੰਨਣਾ ਇਹ ਆ ਪਰਿਵਾਰ ਵੱਲੋਂ ਕਿ ਜਦੋਂ ਵੀ ਕੋਈ ਪ੍ਰੋਟੈਸਟ ਲਿਖਿਆ ਹੁੰਦਾ ਵਾ ਉਸ ਵੇਲੇ ਕੋਈ ਤਾਂ ਕੋਈ ਟਾਈਮ ਆ ਜਾਂਦਾ ਵਾ ਜਦੋਂ ਇੰਡੀਅਨ ਜੇਲ੍ਹ ਵਾਲੇ ਉਹਨੂੰ ਮੌਕਾ ਦੇ ਦਿੰਦੇ ਆ ਗੱਲ ਕਰਨ ਨੂੰ। ਸੋ ਇਸ ਕਰਕੇ ਪਿਛਲੇ ਹਫ਼ਤੇ ਸੈਚਰੇ ਵਾਲੇ ਦਿਨ ਗੱਲ ਹੋਈ ਸੀ ਜੱਗੀ ਦੇ ਨਾਲ, ਉਹਨੇ ਆਪਣੇ ਹਿਸਾਬ ਨਾਲ ਦੱਸਿਆ ਸੀ ਕਿ ਉਹ ਠੀਕ ਆ। ਸਾਡੀ ਭਾਜੀ ਗੱਲ ਇੰਨੀ ਕੁ ਹੁੰਦੀ ਹੈ ਸੀਮਤ ਕਿ ਸਾਨੂੰ ਪਤਾ ਨਹੀਂ ਹੁੰਦਾ ਕਿੰਨਾ ਟਾਈਮ ਸਾਨੂੰ ਮਿਲਣਾ ਵਾ। ਉਸ ਟਾਈਮ ਵਿੱਚ ਸਾਨੂੰ ਇਹ ਹੁੰਦਾ ਕਿ ਤੂੰ ਠੀਕ ਆ, ਅਤੇ ਦੂਸਰੀ ਗੱਲ ਤੁਹਾਨੂੰ ਕੁਛ ਚਾਹੀਦਾ ਵਾ ਤਾਂ ਸਾਨੂੰ ਦੱਸ ਦਿਓ, ਫਿਰ ਅਸੀਂ ਉਹ ਬੰਦੋਬਸਤ ਕਰੀਏ, ਕੱਪੜੇ ਜੋ ਕੋਈ ਵੀ ਚੀਜ਼ ਚਾਹੀਦੀ ਹੋਵੇ। ਚਲੋ ਮੈਂ ਵਾਪਸ ਆਊਂਗਾ ਜਸਪਾਲ ਸਿੰਘ ਮੰਝਪੁਰਾ ਕੋਲ ਵੀ ਜਾਣਾ, ਇੱਕ ਛੋਟਾ ਜਿਹਾ ਵਕਫਾ ਲਵਾਂਗੇ, ਵਕਫੇ ਤੋਂ ਵਾਪਸ ਆਵਾਂਗੇ। ਜਦੋਂ ਪੀੜਿਤ ਪਰਿਵਾਰ ਤੁਹਾਨੂੰ ਸਾਰੇ ਕੁਝ ਦੱਸਦਾ ਹੋਵੇ ਤਾਂ ਉਹਨੂੰ ਵਿੱਚ ਰੋਕਿਆ ਨਹੀਂ ਜਾ ਸਕਦਾ ਗਾ, ਪਰ ਸਵਾਲ ਬਹੁਤ ਸਾਰੇ ਆ ਅਤੇ ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ? ਉਹ ਕਹਿੰਦੇ 270 ਵਾਰ ਵਕੀਲ ਪੇਸ਼ ਹੋ ਚੁੱਕੇ ਆ, 5 ਸਾਲ ਬੀਤ ਚੁੱਕੇ ਆ, ਪਰਿਵਾਰ ਅੱਜ ਵੀ ਪਰੇਸ਼ਾਨ ਹੈ, ਪਰ ਸਵਾਲ ਇਹ ਹੈਗਾ ਕਿ ਅੰਡਰ ਟ੍ਰਾਇਲ ਆ ਜਿਹੜਾ ਇਹ ਪੂਰਾ ਮਾਮਲਾ, ਉਸ ਮਾਮਲੇ ਸਬੂਤ ਕਿੱਥੇ ਹੈ, ਗਵਾਹ ਕਿੰਨੇ ਹੈ, ਅਤੇ ਇਸ ਪੂਰੇ ਕੇਸਾਂ ਦੇ ਵਿੱਚ ਅਸਲ ਵਿੱਚ ਪੂਰੇ ਮਾਮਲੇ ਹੈ ਕੀ ਹੈ। ਜਸਪਾਲ ਸਿੰਘ ਮੰਝਪੁਰਾ ਹੁਣ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਵਾਪਸ ਆ ਰਹੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਜਸਪਾਲ ਸਿੰਘ ਮੰਝਪੁਰ ਜੀ। ਸਰ ਕੁੱਲ ਕੇਸ ਕਿੰਨੇ ਹੈ, ਕਿਉਂਕਿ ਕੁਝ ਇੰਟਰਵਿਊਜ਼ ਵਿੱਚ ਮੈਂ ਤੁਹਾਡੇ ਤੋਂ ਸੁਣਿਆ ਕਿ ਕੁੱਲ 11 ਕੇਸ ਹੈ, ਹੁਣ ਕਿੰਨੇ ਕੇਸ ਚੱਲਦੇ ਪਏ? ਦੇਖੋ ਟੋਟਲ
इन टोटल जिहड़े 11 केस पाए गए 4 नवंबर 2017 तो लैके ते हुण तक 11 केस पाए गए, जिहदे च 8 केस NIA दे, जिहदे विचों 8 चों 6 मर्डर केस, 6 चों 1 डबल मर्डर आ, 2 अटैम्प्ट टू मर्डर आ, 307 दे। ये 8 केस तां NIA दे। एक उहदा अरैसट केस आ मोगे दा, जिहड़ा वाघा पुराणा थाने ने जिहड़ा 4 नवंबर 2017 नूं जलंधर तों अरैसट पाई सी, वह आर्म्स दे UAPA दा केस हैगा। उस केस च उन्हों 2 साल पहला पंजाब हरियाणा हाई कोर्ट तो बेल भी मिल चुकी है। एक केस क्योंकि जो वाघा पुराणा वाला केस सी, वो स्टेट स्पैशल ऑपरेशन सैल अमृतसर नूं इंट्रस्ट हो गया सी, फिर उन्होंने एक बाजे खाने फरीदकोट जिले का भी एक केस पाया सी सेम सबजैक्ट मैटर का, वो उत्थे UAPA स्पैशल कोर्ट ने डिस्चार्ज कर दिता सी, उस चो बेल भी हो गई सी पहला, बाद दे विच अदालत ने वो कहा भी सेम सबजैक्ट मैटर का मोगे पहला ही ऑलरेडी रजिस्टर्ड हैगा, तो उस सबजैक्ट के उत्ते दूसरा केस नहीं हो सकता अंडर सैक्शन जरा आर्टिकल 20 जरा सबसैक्शन 2 हैगा इंडियन कॉन्स्टिट्यूशन का, भी कोई भी बंदा जरा इको केस दे विच एक दो बारी प्रोसीक्यूट नहीं किया जा सकता, कन्विक्ट नहीं किया जा सकता। सो उन्होंने वो केस फरीदकोट UAPA स्पैशल ने डिस्चार्ज करता सी। फिर 2020 दे विच एक दिल्ली स्पैशल सैल ने एक केस सीगा, उहदे विच कोई शायद UAE तो एक नौजवान लिया सुखमीत पाल सिंह सुख भुखारीवाल, उस केस के रिमांड लिया जगतार सिंह जग्गी जोल का, जिन्हों की बाद फिर कामरेड बलविंदर संधु मर्डर केस के नाल भी जोड़िया गया उस नौजवान सुख भुखारीवाल में, जग्गी जोल में वो दिल्ली वाले पासपोर्ट तो UAPA के जोड़े केस के जोड़िया गया, पर बाद बेल भी हो गई, रिमांड पहला 14 दिन का लिया, तो वो असी रिमांड चैलेंज किया, रिमांड तोड़ के उन्होंने जेल भेजा, बाद चो बेल भी हो गई, बाद चो खिलाफ चलान भी नहीं दिता। तो दो केस डिस्चार्ज हो गए हैं। तो एक NIA केस के भी सानू लास्ट जरा RC 24/17 से अमित अरोड़ा अटैम्प्ट टू मर्डर केस, पंजाब हरियाणा हाईकोर्ट ने बेल देती सी, उस बेल के खिलाफ NIA सुप्रीम कोर्ट तो स्टे लै चुकी है, तो वो फर्दर उत्थे होगा। सो जे तत्सार गल करिए जो बागे पुराणा वाला केस आ, जो जग्गी जौल के खिलाफ इनवैसटीगेशन अफसर आ एग्जामिन हो चुके, असी उन्होंने क्रॉस एग्जामिन भी कर चुके हैं, उन्हें स्पैसीफिक क्वेश्चन के आंसर क्रॉस के कहे आ भी जग्गी जौल को कुछ भी अतराज योग इनक्रिमीनेटिंग आर्टिकल डाकूमेंट कवर नहीं होया, तो ये खिलाफ कुछ भी है नहीं गा केस के। सो अल्टीमेटली ओदे जो किसी भी केस दे विच कोई किसी तरह की कोई रिकवरी नहीं है। अक्सर अक्सर जिहड़ा भी वकील हुंदा वो ये हमेशा ही दावा करता है कि जिहड़ा मेरा केस हैगा मजबूत हैगा, तो दूजा जिहड़ा वो झूठ बोलता पिया। मनजपुर जी मेरा सवाल है, UAPA वर्गा जो केस पए होवे, तुहानू उम्मीद लगती है कि जग्गी जोल नूं ये कानून के तहत छड्डिया जाऊगा? नहीं देखो UAPA के तहत तुसीं UAPA दा रिकॉर्ड देख लो, पंजाब दे विच 2008-09 तो लैके जिन्हें केस पए आ जिन्हें डिसाइड हो गए उहदे विचों सिर्फ एक केस अपील आ हाई कोर्ट पेंडिंग, अदरवाइज कोई भी कन्विक्ट पंजाब की किसी जेल दे विच UAPA का है नहीं गा। वो बंदे जिन्हों सज़ा हुई सी पटियाले च, उन्होंने 4 साल सज़ा हुई सी UAPA, तो उन्होंने बेल मिल गई, हाई कोर्ट च अपील पेंडिंग आ। 2 केसा च हो च 10-10 साल सज़ा हुई सी अमृतसर ते मोहाली, वो हाई कोर्ट के विचों जिहड़ी सज़ा टुट गई सी उन्हां दी UAPA दी। फिर UAPA दी जे तुसीं गल करो, इन्हां 8 केसा दे विच उन्हां 8 चों एक केस दे विच टोटल 11-14 जने आ, ते 7 केसा च हैगे आ 11 जने समेत जग्गी जौल, ते उहदे विचों सिर्फ 4 बंदिआं दे उत्ते जिहड़ा UAPA दा चार्ज लगा, बाकी सारे NIA ने UAPA दी चार्जशीट दित्ती सी, उह सारे UAPA ਜਾਂ 302 ਦੇ ਚਾਰਜਿਸ ਤੋਂ ਡਿਸਚਾਰਜ ਹੋ ਚੁੱਕੇ ਆ, ਉਹਨਾਂ 'ਚੋਂ ਬੇਲ ਵੀ ਹੋ ਗਈ 3 ਬੰਦਿਆਂ ਦੀ। ਹਾਂ ਮਨਜਪੁਰ ਜੀ, ਮਨਜਪੁਰ ਜੀ, ਜਦੋਂ ਤੁਸੀਂ ਅਕਸਰ ਆਪ ਇੰਟਰਵਿਊ 'ਚ ਇਹ ਗੱਲ ਕਹਿੰਦੇ ਹੋ ਕਿ 5 ਤੋਂ 10 ਸਾਲ ਹੈ ਕੇਸ ਲਟਕਾਏ ਜਾ ਸਕਦੇ, 5 ਸਾਲ ਹੋ ਗਏ ਆ, ਤੁਹਾਨੂੰ ਉਮੀਦ ਜਾਪਦੀ ਹੈ ਵੀ ਕਦੋਂ ਤੀਕਰ ਇਹ ਸਾਰੇ ਕੇਸਾਂ ਤੋਂ ਮੁਕਤੀ ਮਿਲ ਸਕਦੀ ਹੈ, ਜਾਂ ਹਜੇ ਤੁਹਾਨੂੰ ਡਾਊਟ ਹੈਗਾ ਕਿ ਕਿਤੇ ਕੋਈ ਸਬੂਤ ਹੈ ਜਿਹੜਾ ਉਹ ਸਾਹਮਣੇ ਲਿਆ ਦਿੱਤਾ ਜਾਊਗਾ ਅਤੇ ਫਿਰ ਜੱਗੀ ਜੋਲ ਦਾ ਨਿਕਲਣਾ ਔਖਾ ਹੋ ਜਾਊਗਾ? नहीं देखो सबूत तो हूँ जो भी चार्ज जो फ्रेम होया उन्होंने सामने रखे, पहला उसकी कन्फेशनल स्टेटमेंट की गल करते सी, पर NIA स्पैशल कोर्ट पटियाला हाउस दिल्ली ने जज प्रवीण सिंह सी हुण ट्रांसफर हो गए या कर दिते गए जदों उन्होंने 7 बंदे डिस्चार्ज करते, उहदे च उन्होंने डिस्कलोजर ते कन्फेशन नूं बिल्कुल डिस्कार्ड करता। NIA ने गल जग्गी जौल के खिलाफ उससे डिस्कलोजर तो शुरू की, जज साहब ने पूछा भी हाँ भाई इतने कोई रिकवरी है, कहिंदे नहीं, कहिंदा फिर पढ़न की जरूरत नहीं हैगी डिस्कलोजर, इहदी कोई वैल्यू नहीं, कूड़े च सिट दिओ।
फिर दो गवाह उन्होंने कहा भी फला फला पीडब्ल्यू प्रोटेक्टर विटनेस एक्स वाई जेड जो भी वो नाँ देंगे फालस भी ये जग्गी जौहल के खिलाफ आ। सो सानू तो जो कापियां मिली सी उस जे लिटरली मैं पढ़ के सुनावा तुहानू वैन दे गो वेंट टू इस तरह का बाकी सारा कुछ मटीरियल का नाँ पता गवाह का कटिया होंगे। सो उन्हों के दावे मुताबिक ये दो विटनेस आ जिन्हों की जी इबादत आ वो इस तरह लगती है भी जग्गी जौहल उन्होंने अगे कन्फेस कर रहा। सो वो मान सकते भी एक्सट्रा जुडिशियल कन्फेशन दे दो गवाह आ जिन्हों का नाँ पता कुछ नहीं पता वो संभावी तौर के उत्ते स्टॉक विटनेस आएंगे पुलिस के चलो सिर्फ वह दो गवाह आ। ठीक है। हाँ जी गुरप्रीत जी, तुसी इस तो पहला बड़े इल्ज़ाम लगाए थे कि जग्गी जोल नूं तसीहे दित्ते गए है, हुण जो जग्गी जोल नाल गल हुंदी है तुहाडी, हुण तां नहीं इहो जी गल जग्गी जोल ने कदे कही? नहीं देखो जे असी सिंपल तो क्लीयरली कहा कि जग्गी ते फिजिकल टॉर्चर होया 4 नवंबर तो लैके 7 नवंबर 2017 तक। उस तो बाद जो मेंटल टॉर्चर होन डिया वा मेंटल टॉर्चर इस करके पहलो नाभे जेल सी, नाभे जेल चो रातों रात चक के लै गए सी दिल्ली। उस वेले उन्हूं कहा गया जा तो तू स्टेट विटनेस बन जा जा तू कन्फेस कर दे नहीं तो असी तेनों होर केस पा के असी तेनों दिल्ली शिफ्ट कर देना, ना तेरी फैमिली मिल सकती है ना तेनों वकील मिल सकता वा, तेरी किसी ने पैरवाई नहीं करनी। उस तो लैके फिर दिल्ली भी लै गए नाभे तिहाड़ जेल बच्च। अज तक जी लमकाउन दी होन डही वा कि असी केस नहीं चलन डे वो तो मैं कहता वा अज तक जग्गी ते मेंटल टॉर्चर होन डिया वा क्योंकि वो मेंटल मानसिक तौर पर जिहड़े तुहाडे टॉर्चर हुंदा वा डिले करके हुंदा, तुसीं अपने परिवार नूं नहीं मिल सकते। नाभा जेल में जो अपने सहुरे परिवार नूं भी मिल लैंदा हुंदा सी, मासी साडी नूं भी मिल लैंदा सी, जिहड़े उहदा उह तिहाड़ जेल में गया वा एक मौका मिले उहनूं अपने सहुरे साहब नाल मिलण नूं, तां एक मौका उहनूं मिल गया साडी मासी नूं मिलण नूं वो भी कोर्ट राही, पर बैच उत्थे जेल में जाके नहीं मिल दित्ता। भाजी मंचपुर मिल हटे आ एज अ लीगल रिप्रजेंटेटिव उन्होंने मिल हटे आ। उस करके जो मेंटल टॉर्चर आ वो चलन डिया वा वो नहीं रुकिया ना वो रुकना वा जो तक एक पासे नहीं लैके जाते। सब तो ठीक वड्डी गल ये आ जाती है कि सिर्फ दावे नहीं मेंटली, हम तुम देख लो मैं थोड़े कोई इल्जाम लावा तो मैं थोड़ा कोई गल दसा ना मैं इल्जाम की लाने डिया वा, 5 साल तक उ चीज़ चलन डही आ। जो तुसी कोर्ट में केस हुंदा वा उन्हों वीडियो लिंक राही दिखा देंगे आ तेरी अगली तरीक करो वा, उन्हों ये नहीं पता हुंदा जी पैरवाई हुंदी आ की हुंदा, एक सिस्टम तो होना चाहिए वा इंडिया दे विच। अच्छा मैं भाजी इस करके ये गल कहता क्योंकि इतने मैं यूके च वकील आ, एक सिस्टम हुंदा जो ट्रायल शुरू हुंदी आ थोड़ी, चलो ठीक है थोड़े उत्ते केस लग गया थानू सरकार कहती है कि तुसी गिल्टी है कोई चीज़ का, तुहानू ट्रायल शुरू कर दी है वो लगभग दिनों दिन चला के फिर जज डिसीजन दिता वा जो भी उहदा फैसला आउंदा वा। इस मौके विच 5 साल हो गए आ, अज वाले दिन 5 साल हो गए आ जो उहदा उहनू कैद किया गया वा ते हजे तक ट्रायल शुरू नहीं हुई। तो उस करके जिहड़ा मेंटल टॉर्चर आ वो हजे तक भी होन डिया वा, ये दावा नहीं ये हकीकत आ। चलो मैं एक होर छोटा जिहा वक्फा लूँगा, वक्फे तो वापस आवां के सवाल बहुत सारे है। यूके दे विच सत्ता परिवर्तन होया कि उस तो बाद कुछ बदलाव होगा, कोई आस है परिवार वापस आ रहे? एक और फिर थोड़ा स्वागत करते हैं जसपाल सिंह मांझपुर जी। जदों जग्गी जोल के केस बारे गल हुंदी है तां यूके की सरकार ने हुण तक एक्शन की लिया है? इस बार सत्ता परिवर्तन में उत्थे बड़ी हिलजुल हो रही है लगातार, तो मैनू जो तक जानकारी हैगी है जग्गी ने एक चिट्ठी भी शायद लिज ट्रस्ट नूं लिखी सी। मांझपुर जी हाँ जी, यूके की सरकार ने तो गल्लां कीतियां कोई प्रैक्टिकल उन्होंने किया जिवें जदों उन्होंने अरैसट किया सी ते यूके की प्राइम मिनिस्टर ने लेटेस्ट पार्लीमेंट के कहा सी भी जे टॉर्चर की गल आई तो असी एक्सट्रीम स्टैप जिहड़ा लवेंगे। सो टॉर्चर की गल तो हुण जिहड़ा यूएन दे अंडर वर्किंग ग्रुप करता काम उन्हें प्रूव कर दी भी टॉर्चर होया हैगा रेगुलर हो रहा। सो वो अपनी गलते खड़ी नहीं, जो को पार्लीमेंट दे पवित्र सदन दे विच बह कह के प्राइम मिनिस्टर ने कहा हो भावें वह किसी ने बंदे ने कहा या लेडी ने कहा एज ए ऑफिस प्राइम मिनिस्टर ये गल कही गई है, तो
ਤੇ ਜਿਹੜੇ ਬਾਕੀ ਬਾਅਦ ਦੇ ਵਿੱਚ ਦੋ ਤਿੰਨ ਪ੍ਰਾਈਮ ਮਿਨਿਸਟਰ ਵੀ ਬਦਲਿਆ, ਹੁਣ ਜਾਂਦੇ ਜਾਂਦੇ ਬੋਰਿਸ ਜੌਨਸਨ ਨੇ ਵੀ ਜਿਹੜੀ ਸਿੱਖ ਫੈਡਰੇਸ਼ਨ ਯੂਕੇ ਵਾਲਿਆਂ ਦੇ ਪ੍ਰਧਾਨ ਸਰਦਾਰ ਅਮਰੀਕ ਸਿੰਘ ਗਿੱਲ ਨੂੰ ਜਵਾਬ ਦਿੱਤਾ ਸੀ, ਉਹਦੇ 'ਚ ਵੀ ਉਹਨੇ ਇਹ ਗੱਲ ਮੰਨੀ ਆ ਵੀ ਜਿਹੜੇ ਟੋਰਚਰ ਦੀ ਗੱਲ ਹੋਈ ਆ, ਅਤੇ ਹੁਣ UN ਨੇ ਮੁੜ ਕੇ ਜਦੋਂ ਉਸ NGO ਗਰੁੱਪ ਨੇ ਕਿਹਾ ਵੀ ਉਹ ਆਰਬਿਟਰੀ ਡਿਟੇਨ ਆ ਅਤੇ ਕਿਸੇ ਵੀ ਇੰਟਰਨੈਸ਼ਨਲ ਲਾਅ ਦੇ ਥੱਲੇ ਉਹ ਲੀਗਲ ਕਸਟਡੀ ਦੇ ਵਿੱਚ ਨਹੀਂ ਹੈਗਾ। ਸੋ ਸਾਰੀਆਂ ਗੱਲਾਂ ਜਿਹੜੀਆਂ ਸਾਬਤ ਕਰਦੀਆਂ ਹੈਗੀਆਂ ਵੀ ਜਗਤਾਰ ਸਿੰਘ ਜੱਗੀ ਜੌਹਲ ਨੂੰ ਤੁਸੀਂ ਇਸ ਤਰ੍ਹਾਂ ਡੀਲ ਕਰ ਰਹੇ ਹੋ ਵੀ ਜਿਸ ਤਰ੍ਹਾਂ ਉਹ ਕੋਈ ਜਰੈਮ ਪੇਸ਼ਾ ਹੁੰਦਾ ਉਹਦੇ 'ਤੇ ਕੋਈ ਪਿਛਲਾ ਰਿਕਾਰਡ ਨਹੀਂ ਹੈਗਾ, ਉਹ ਉੱਥੋਂ ਦਾ ਸਿਟੀਜਨ ਆ, ਉਹ ਤੁਹਾਡੇ ਇੱਥੇ ਮੁਲਕ ਦਾ ਪਾਸਪੋਰਟ ਵੀਜ਼ਾ ਲੈ ਕੇ ਆਇਆ ਹੋਇਆ ਹੈਗਾ, ਜੇ ਤੁਹਾਨੂੰ ਉਹਦੀ ਕਾਰਵਾਈ ਤੋਂ ਕੋਈ ਇਤਰਾਜ਼ ਸੀ ਤਾਂ ਤੁਸੀਂ ਉਹਨੂੰ ਵੀਜ਼ਾ ਨਾ ਦਿੰਦੇ, ਉਹ ਇੱਥੇ ਆਪਣੇ ਜਿਹੜਾ ਪਿਤਰੀ ਪਰਿਵਾਰ ਆ ਉਹਨੂੰ ਮਿਲਣ ਵਾਸਤੇ ਆਇਆ ਸੀ। ਸੋ ਜੇ ਉਹਦੀਆਂ ਕਾਰਵਾਈਆਂ ਤੋਂ ਹੁਣ ਜਿਵੇਂ ਦੀਆਂ ਗੱਲਾਂ ਆਈਆਂ ਬਾਅਦ ਦੇ ਵਿੱਚ ਵੀ MI5 ਜਿਹੜੀ UK ਦੀ ਇੰਟੈਲੀਜੈਂਸ ਏਜੰਸੀ ਆ, ਉਹ ਜੱਗੀ ਦੇ ਬਾਰੇ ਇਨਪੁਟਸ ਦਿੱਤੀਆਂ ਇੰਡੀਅਨ ਇੰਟੈਲੀਜੈਂਸ ਨੂੰ, ਉਹਦੇ ਆਧਾਰ ਦੇ ਉੱਤੇ ਉਹ ਅੰਡਰ ਸਰਵਲੈਂਸ ਸੀਗਾ ਅਤੇ ਉਹਦੇ 'ਤੇ ਕਾਰਵਾਈ ਹੋਈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਸ਼ੱਕ ਦੇ ਕਹਿੰਦੀਆਂ ਵੀ ਠੀਕ ਆ, UK ਵਾਲੇ ਅੰਬੈਸੀ ਵਾਲੇ ਹਾਈ ਕਮਿਸ਼ਨ ਵਾਲੇ ਉੱਥੇ ਆਉਂਦੇ ਆ, ਉੱਥੇ ਪ੍ਰੋਸੀਡਿੰਗ ਦੇਖ ਲਏ, ਉਹਨਾਂ ਦੀ ਜਿਹੜੀ ਕੋਰਟ ਦੀ ਪ੍ਰੋਸੀਡਿੰਗ ਦੇ ਵਿੱਚ ਹਾਜ਼ਰੀ ਵੀ ਪੈ ਜਾਂਦੀ ਆ, ਪਰ ਜੋ ਪ੍ਰੈਕਟੀਕਲ ਹੋਣਾ ਚਾਹੀਦਾ ਉਹਨਾਂ ਨੇ ਕੁਛ ਦਿਖਾਇਆ ਨਹੀਂ ਕੋਈ ਵੀ ਰੰਗ ਵੀ ਹਾਂ ਵਾਕਈ ਉਹ ਆਪਣੇ ਸਿਟੀਜਨ ਪ੍ਰਤੀ ਸੰਵੇਦਨਸ਼ੀਲ ਜਾਂ ਸੁਹਿਰਦ ਹੈਗੇ। ਲਿਜ਼ ਟਰੱਸਟ ਨੂੰ ਚਿੱਠੀ ਲਿਖੀ ਸੀ ਜੱਗੀ ਜੌਹਲ ਨੇ? ਹਾਂਜੀ ਹਾਂਜੀ, ਉਹਨੇ ਮੈਨੂੰ ਹੀ ਫੜਾਈ ਸੀ ਜਦੋਂ ਮੈਂ ਮੁਲਾਕਾਤ ਕੀਤੀ ਸੀ, ਅਤੇ ਉਹਨੂੰ ਉਹ ਜਿਹੜੇ ਰਪਰੀਵ ਸੰਸਥਾ ਵਾਲਿਆਂ ਨੇ ਕੁਛ ਸਵਾਲ ਦਿੱਤੇ ਸੀ ਅਤੇ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਲਿਜ਼ ਟਰੱਸਟ ਨੂੰ, ਤਾਂ ਉਹਨੇ ਇੱਕ ਪਹਿਰਾ ਲਿਖ ਕੇ ਦਿੱਤਾ ਸੀ, ਉਹ ਜਨਤਕ ਹੋ ਚੁੱਕੀ ਆ ਰਹੀ ਉਹ ਚਿੱਠੀ ਲਿਜ਼ ਟਰੱਸਟ ਨੂੰ, ਜਿਹੜਾ ਉਹਨੇ ਇੱਕ ਪਹਿਰਾ ਲਿਖਿਆ ਸੀ। ਹਾਂਜੀ ਗੁਰਪ੍ਰੀਤ ਸਿੰਘ ਜੀ, ਫਿਰ ਤੁ ਮੈਂ ਫਿਰ ਉਹੀ ਗੱਲ ਕਰਦਾ ਟਰੱਸਟ ਦੀ, ਜਦੋਂ ਮਾਂਝਪੁਰ ਜੀ ਵੀ ਇਹ ਸਵਾਲ ਚੁੱਕਦੇ ਪਏ ਆ UK ਦੀ ਅੰਬੈਸੀ ਵਾਲੇ, ਅਤੇ ਇੱਧਰੋਂ ਭਾਰਤੀ ਕਾਨੂੰਨ ਦੇ ਸਵਾਲ ਹੈਗੇ ਆ, ਫਿਰ ਕੌਣ ਹੈ ਜੋ UK ਗੌਰਮੈਂਟ ਨਹੀਂ ਤੁਹਾਡਾ ਸਾਥ ਦੇ ਰਹੀ, ਅਤੇ ਫਿਰ ਇੱਥੋਂ ਤੁਸੀਂ ਕਿਵੇਂ ਇਸ ਕੇਸ ਦੇ ਵਿੱਚੋਂ ਕਿਵੇਂ ਨਿਕਲੋਗੇ? ਦੇਖੋ ਗੱਲ ਆ ਜਾਂਦੀ ਜਿਹੜੀ ਆਪਣੀ ਕਹੀ ਸੀ, ਇਹ ਹੈਗਾ ਵਾ ਡਬਲ ਕੇਸ। ਇੱਕ ਤਾਂ ਹੈਗਾ ਲੀਗਲ ਪੈਰਵਾਈ ਜੋ ਹੋਣ ਡਈ ਆ, ਜਿਹੜੇ ਅਸੀਂ Day 1 ਤੋਂ ਕਰਨ ਡਏ ਆ, ਨਾ ਤਾਂ ਵਕੀਲ ਸਾਹਿਬ ਹੈਗੇ ਆ ਜਿਹੜੇ ਕੇਸ ਲੜਦੇ ਆ, ਉਹ ਜੋ ਸਿਸਟਮ ਇੰਡੀਆ ਦਾ ਹੈਗਾ ਵਿੱਚ। ਦੂਸਰੇ ਪਾਸੇ ਹੈਗਾ ਜਿਹੜਾ ਪੋਲੀਟੀਕਲ ਐਲੀਮੈਂਟ, ਕਿਉਂਕਿ ਇਹਦੇ ਵਿੱਚ ਸਾਫ਼ ਆ ਕਿ ਜੱਗੀ ਨੂੰ ਮੰਨਿਆ ਗਿਆ ਕਿ ਉਹ ਆਰਬਿਟਰੀਲੀ ਡਿਟੇਨਡ ਆ। ਹੁਣ ਇਹ ਜ਼ਰੂਰੀ ਆ ਦੱਸਣ ਨੂੰ, ਆਰਬਿਟਰੀਲੀ ਡਿਟੇਨ ਸਾਨੂੰ ਕਹਿਣਾ ਬਹੁਤ ਸੌਖਾ ਵਾ। UN ਨੇ ਇਹ ਫਾਈਂਡਿੰਗ ਕੀਤੀ ਸੀ ਕਿ ਜੱਗੀ ਨੂੰ ਕਿਸ ਕੋਈ ਵਜ੍ਹਾ ਤੋਂ ਨਹੀਂ ਫੜਿਆ, ਉਹਦਾ ਕੋਈ ਲੀਗਲ ਬੇਸਿਸ ਹੈ ਨਹੀਂ, ਅਤੇ ਦੂਸਰੀ ਆ ਜਿਹੜੀ ਉਹਦੀ ਡਿਟੈਂਸ਼ਨ ਆ ਉਹ ਅਨਲੋਫਲ ਆ ਕਿਉਂਕਿ ਕੋਈ ਉਹਦਾ ਬੇਸਿਸ ਨਹੀਂ। ਤੀਸਰੀ ਗੱਲ ਉਹਦੇ ਵਿੱਚ ਆਈ ਸੀ ਕਿ ਜੱਗੀ ਨੂੰ ਇਸ ਕਰਕੇ ਫੜਿਆ ਕਿਉਂਕਿ ਉਹ ਸਿੱਖ ਹਿਊਮਨ ਰਾਈਟ ਵਾਇਲੇਸ਼ਨ ਦੇ ਬਾਰੇ ਲਿਖਦਾ ਸੀ ਜੋ 1984 ਵਿੱਚ ਹੋਇਆ। ਇਹ ਬਹੁਤ ਵੱਡੀ ਗੱਲ ਆ, UN ਨੇ ਜਿਹੜੀ ਵਰਕਿੰਗ ਗਰੁੱਪ ਆਫ ਆਰਬਿਟਰੀ ਡਿਟੈਂਸ਼ਨ ਇਹ ਚੀਜ਼ਾਂ ਉਹਦੇ ਵਿੱਚ ਕਹੀ ਆ, ਇਸ ਕਰਕੇ ਉਹਨੂੰ ਕੀਤਾ। ਹੁਣ ਜਿਹੜੀ ਸਿੰਪਲ ਗੱਲ ਇਹ ਆ ਕਿ ਅਸੀਂ ਸਕਿੰਦੇ ਆ ਇੱਥੇ, ਸਾਡੀ ਸਰਕਾਰ ਨੇ ਨਹੀਂ ਕੀਤਾ ਜੋ ਇਹਨਾਂ ਨੂੰ ਕਰਨਾ ਚਾਹੀਦਾ ਸੀ। ਜਿਹੜਾ ਭਾਅ ਜੀ ਨੂੰ ਤੁਸੀਂ ਸਵਾਲ ਪੁੱਛਿਆ, ਇਹ ਸਵਾਲ ਮੇਰੇ ਵੱਲ ਨੂੰ ਬਣਦਾ ਸੀ ਕਿ UK ਸਰਕਾਰ ਨੇ ਕੱਲ੍ਹ ਅਸੀਂ ਪ੍ਰੋਟੈਸਟ ਕੀਤਾ ਵਾ, ਪ੍ਰੋਟੈਸਟ ਵਿੱਚ ਅਸੀਂ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਦਿੱਤੀ ਹੈ, 3 ਪ੍ਰਾਈਮ ਮਿਨਿਸਟਰ ਨੇ ਜੱਗੀ ਨੂੰ ਫੇਲ ਕੀਤਾ, 4 ਫੋਰਨ ਸੈਕਟਰੀ ਨੇ ਜੱਗੀ ਨੂੰ ਫੇਲ ਕੀਤਾ, ਕਿਉਂਕਿ ਇੱਥੇ ਦੀ ਜਿਹੜੀ ਪੋਲਿਸੀ ਆ UK ਦੇ ਵਿੱਚ ਉਹ ਆ ਕਿ ਜੇ ਬੰਦਾ ਆਰਬਿਟਰੀਲੀ ਡਿਟੇਨਡ ਆ, ਤੁਸੀਂ ਮੰਨ ਵੀ ਗਏ ਆ, ਜਿਹੜਾ ਲੀਡਰ ਆ ਓਪੋਜੀਸ਼ਨ ਪਾਰਟੀ ਲੇਬਰ ਦਾ ਲੀਡਰ ਆ ਉਹਨੇ ਚਿੱਠੀ ਪਾਈ ਸੀ, ਔਰ ਉਹ ਬੋਰਿਸ ਜੌਨਸਨ ਮੰਨ ਗਿਆ ਕਿ ਸੀ ਕਿ ਜੱਗੀ ਆਰਬਿਟਰੀਲੀ ਡਿਟੇਨਡ ਆ। UK ਦੀ ਪੋਲਿਸੀ ਆ ਕਿ ਜੇ ਬੰਦਾ ਆਰਬਿਟਰੀਲੀ ਡਿਟੇਨਡ ਆ, ਉਹਦੀ ਮੰਗ ਮੰਗਣੀ ਚਾਹੀਦੀ ਆ, ਉਹਦੀ ਰਿਲੀਸ ਅਤੇ ਇਮੀਜੀਏਟ ਰਿਟਰਨ, ਉਹਨੂੰ ਛੱਡੋ ਅਤੇ ਉਹਨੂੰ ਵਾਪਸ ਇੱਥੇ ਮੁਲਕ ਵਿੱਚ ਆਵੋ। UN ਨੇ ਵੀ ਇਹ ਕਿਹਾ ਸੀ ਕਿ ਜੇ ਜੱਗੀ ਜਗਤਾਰ ਸਿੰਘ ਜੌਹਲ ਨੂੰ ਨਹੀਂ ਛੱਡਿਆ ਗਿਆ ਹਜੇ, ਕਿ ਤੁਸੀਂ ਉਹਨੂੰ ਇਮੀਜੀਏਟਲੀ ਰਿਲੀਜ਼ ਕਰੋ। ਇਹ ਆ ਉਹਨਾਂ ਦੀ ਫਾਈਂਡਿੰਗ ਜਿਹੜੀ ਹੈਗੀ ਆ, ਇਹ ਸਾਡੀ ਨਹੀਂ, ਸਾਡੀ ਸਬਮਿਸ਼ਨ ਸੀ, ਰੈਪ੍ਰਜੈਂਟੇਸ਼ਨ ਕੀਤੀ ਸੀ ਅਸੀਂ ਜੋ ਹੋਇਆ ਅੱਜ ਤੱਕ। ਪਹਿਲੀ ਗੱਲ, ਇੱਕ ਇੱਥੇ ਹੋਰ ਬਹੁਤ ਅਹਿਮੀਅਤ ਵਾਲੀ ਆ, 4 ਮਈ 2018 ਵਿੱਚ ਪਹਿਲੀ ਚਾਰਜਸ਼ੀਟ ਪੇਸ਼ ਹੋਈ ਸੀ, ਉਹ ਇਸ ਕਰਕੇ ਪੇਸ਼ ਹੋਈ ਸੀ ਉਸ ਵੇਲੇ ਪਰਿਵਾਰ UN ਨੂੰ ਗਿਆ ਸੀ ਜੱਗੀ ਦਾ ਕੇਸ ਰੇਜ਼ ਕਰਨ ਨੂੰ। 4 ਮਈ 2022 ਨੂੰ UN ਮੰਨ ਗਈ ਕਿ ਜੱਗੀ ਨੂੰ ਆਰਬਿਟਰੀਲੀ ਡਿਟੇਨ ਕੀਤਾ ਗਿਆ ਵਾ। ਉਹ ਤੋਂ ਬਾਅਦ ਜਿਹੜੀਆਂ ਤਰੀਕਾਂ ਆਉਂਦੀਆਂ ਹੁੰਦੀਆਂ ਸੀ ਦਿੱਲੀ ਵਿੱਚ 7 ਹਫ਼ਤੇ ਬਾਅਦ, 8 ਹਫ਼ਤੇ ਬਾਅਦ, ਉਹ ਬਹੁਤ ਜਲਦ ਤੋਂ ਜਲਦ ਕਰਨ ਲੱਗ ਪਏ ਕਿ ਇੰਡੀਅਨ ਸਰਕਾਰ ਦਿਖਾਉਣ ਨੂੰ ਕਿ ਅਸੀਂ ਹੁਣ ਇੱਥੇ ਚਾਰਜ ਫਰੇਮ ਕਰਤਾ,
चार्ज फ्रेम करके देखो साडा ड्यू प्रोसेस चलन डिया वा। असी पहलो भी किया अज भी कहते हैं परिवार वालों तुसी कहते हैं कहना सौखा परिवार लिए ये भी औखा कहू कि तुसी केस शुरू करके जे तुसी वो गिल्टी आ उन्होंने सज़ा प्रॉपरली देवो तुसी उन्होंने फेयर ट्रायल देवो और केस चला के जो बनता वा जो भी तुसी जज साहब सज़ा करोगे वो हिसाब ना असी भी देखोगे पर लेकिन जो हजे केस ही नहीं शुरू होया 5 साल बच्चे फिर असी उत्ते की रख सकते हैं। चलो एक नाल ही एक गल ये है भाजी जी तुसी दिसंबर 2017 बच्चे देखा होगा जग्गी की एक बहुत वीडियो कढ़ी गई सी वो प्रोसीक्यूशन वालों गई गई सी उहदा सी कबूलनामा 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 जग्गी जौल कन्फेसिस जग्गी जौल कन्फेसिस उतों इंडियन स्टेट ने ट्रायल बाय मीडिया कर दिता सी उस दिन ये सवाल तो। मैं तुम्हें करना भी सीगा मीडिया में बहुत हाइप हुई सी उस इशू की। हाँ जी हुई सी हाइप पर देखो उहदे विच उन्हें कहा की सी उन्हें यह कहा सी कि मैं संत जनैन सिंह भिंडरांवाले दी वारा सुनता सी उन्हें यह कहा सी कि मेरे को भाई सुखे जिंदे दिया फोटोआ सी तां किसी नूं फोटो चाहीदी सी जे यह कोई है ना गलत काम आ जे ये बच्चे आ फिर मम्मी कसूरवार आ भाजी भी कह सकते ये भी कसूरवार आ क्योंकि असं वारा सुनते हैं भाई सुखे जिंदे साढ़े लिए तो शहीद आ साढ़े लिए साड़ी कौम वास्ते बहुत कुछ किया गया फिर असी भी गुनहगार सारे आ यहाँ मतलब फिर इंडिया वाले सारे फड़ के जेल च पाई जाऊंगे ये उरे बैच। दूसरी गल उरे बैच ये कि जे जग्गी की तुम शकल देखो जिस हिसाब ना वो पेश किया गया उस वीडियो बच्चे जो यही गल होंगी सी पाकिस्तान जो इंडिया कोई बंदा फड़िया गया पाकिस्तान वह कहते कि उत्थे अनड्यू प्रैशर पाया गया वा पर जो जग्गी की गल आते कहते कि नहीं नहीं असी नहीं इदा कोई प्रैशर नहीं पाया असी कुछ नहीं किया। सो पहली गल तो इतने आ जाती भाजी 7 नवंबर 2017 कैप्टन अमरिंदर सिंह डीजेपी इंटेलीजेंस ऑफ पुलिस कहते साढ़े को सारे सबूत आ जो कोर्ट में जज साहब पुछते हैं दिल्ली में वकील साहब न कि कैस पेज से थोड़ा गवाह कितने आ वो हजे लभन की कोशिश कर रहे हैं। सैकेंड गल उस तो नाल ही चलती है यूके में रेड पे सी पंजा सिंघा दे जिहड़े जग्गी कैंपेन दे विच हैल्प करते हैं वह घर जो रेड पे सी उहदे विच इंडियन ऑफिसर भी हैगे सी वह कहिंदे सी असी वह चीज़ा लभन आए हैं जिहड़ियां इंडिया विच बैन आ यूके विच बैन नहीं इंडिया विच बैन उरों भी उन्होंने कुछ लभा नहीं। सो इस करके इतने बहुत चीज़ा हो रही है जिथे तक हजे कोई इनफॉर्मेशन जग्गी के खिलाफ मिली नहीं उन्होंने ना कोई हजे केस चलन रहे आ कहना सौखा ठीक है असं दोनों जने बैठे इतने दोनों वकील आ भाजी मंझपुर है जिन्होंने असं इंस्ट्रक्ट किया जग्गी का केस कानू पर लेकिन असी भी पेपर पढ़े आ NGO रिप्रीव रिड्रेस ने भी पढ़े आ तो UN ने भी देखे आ पेपर सो असं कल नहीं जिन्होंने ये चीज़ कही है। चलो मंझपुर जी ये घट गिनती का विशा क्यों बन गया घट गिनती का किस तरह जगतार सिंह जग्गी जौल हाँ बिल्कुल मिनोरिटी नाल क्यों जोड़िया जा रहा है नहीं देखो वो जी गल रप्रीव ने या UN वर्किंग ग्रुप ने अपनी कंकलूजन दे विच कीती उन्होंने यही कीती है भी जगतार सिंह जग्गी जौल एक सिख ह्यूमराइट एक्टिविस्ट बलॉगर से 1984 के बारे लिखता सी बारे उन्हें ट्रांसलेट की जिहड़ियां पंजाबी दियां गल्लां इंग्लिश दे विच ते ओह डैशपोरा दे विच जिन्ना सिख नौजवान बैठा ओह उहदे नाल ओह साइट दे नाल नेवर फॉरगेट 84 दे नाल जुड़िया होया सी सो ओह गल उहनां लई ज़्यादा खतरनाक सी। सो घट गिनती दे नाल तां ऐटोमैटिकली उहनां ने जदों जोड़ी गई आ भी हाँ सिख नौजवानां ने एक हिंदू वर्ग दे जां उहदे विच ईसाई पास्टर भी हैगा एक मर्डर केस हैगा डेरा प्रेमी भी हैगे आ सो हुण भी आ जिहड़े आ उस तो बाद भी जिहड़े आ ओह कतल लुके नहींगे नहीं टारगेट टारगेट किलिंग दे मामले ते जिहड़ा 84 दा जिहड़ा लिटरेचर है उहनूं तुसीं इकट्ठे रख के देखदे हो जां अलग अलग विशा समझदे हो नहीं उहदे च उहनां ने नाल जोड़िया होया ना असीं तां इकट्ठा रख के नहीं वेखदे उहदे च तां हुण अलग अलग जिवें हुण तुसीं अमृत अरोड़ा मर्डर केस की गल अटैम्प्ट टू मर्डर केस की गल करो पंजाब पुलिस तो उहदे खिलाफ चलान दे चुकी है भी उहने सरिया गर्म करके लाया उहदे गोली नहीं चली कोई भी तो उह तां जिहड़ा 84 बारे गल करनी उह तां हुण सारे कर रहे आ उहदे च हुण तुसीं कह लो बीजेपी का उह नैशनल स्पोक्समैन
ਆਰਪੀ ਸਿੰਘ ਹੈਗਾ ਉਹਦੀ ਰੋਜ਼ ਟਵੀਟ ਆਈ ਹੁੰਦੀ ਆ ਵੀ ਸਾਰੇ ਡਾਕੂਮੈਂਟ ਬਾਹਰ ਆਉਣੇ ਚਾਹੀਦੇ ਆ 84 ਦੇ ਟਾਈਮ ਸਰਕਾਰ ਦਾ ਕੀ ਰੋਲ ਰਿਹਾ, ਏਜੰਸੀ ਦਾ ਕੀ ਰੋਲ ਰਿਹਾ, ਠੀਕ ਹੈ ਯੂਕੇ ਗਵਰਨਮੈਂਟ ਦਾ ਵੀ ਰੋਲ ਰਿਹਾ, ਉੱਥੇ ਵੀ ਇਹ ਰੌਲਾ ਪੈਂਦਾ। ਚਲੋ ਸੋ ਮੈਂ ਕਿਸੇ ਨਾ ਕਿਸੇ ਲੈਵਲ ਤੇ ਇਕੱਠੀਆਂ ਵੀ ਗੱਲਾਂ ਹੈਗੀਆਂ, ਪਰ ਇੱਥੇ ਕੇਸ ਨੂੰ ਫੈਕਟ ਤੇ ਜਿਹੜਾ ਔਨ ਮੈਰਿਟ ਦੇਖਿਆ ਜਾਣਾ, ਜੇ ਇਹੀ ਕੇਸ ਫੇਅਰਲੀ ਹੋਵੇ ਤਾਂ ਜਿਵੇਂ 7 ਬੰਦਿਆਂ ਨੂੰ ਡਿਸਚਾਰਜ ਕੀਤਾ ਤੇ ਜੱਗੀ ਜੌਲ ਨੂੰ ਡਿਸਚਾਰਜ ਕਰਨਾ ਬਣਦਾ ਸੀ, ਪਰ ਉਹ ਜਦੋਂ ਯੂਐਨ ਗਰੁੱਪ ਨੇ ਉਹ ਕਰਤੀ ਗੱਲ ਤਾਂ ਫਿਰ ਉਹਨਾਂ ਨੇ ਛੇਤੀ ਛੇਤੀ ਤਰੀਕਾ ਪਾ ਕੇ ਚਾਰਜ ਫਰੇਮ ਦਾ ਆਰਡਰ ਕਰਤਾ। ਮੈਂ ਇੱਕ ਹੋਰ ਛੋਟਾ ਵਕਫਾ ਲੈਣਾ, ਮੈਂ ਵਾਪਸ ਆਊਂਗਾ ਤੁਹਾਡੇ ਕੋਲ, ਤੁਹਾਡਾ ਦੋਨਾਂ ਨੂੰ ਮੈਂ ਬਹੁਤ ਸੰਜੀਦਗੀ ਨਾਲ ਸੁਣਨਾ ਚਾਹ ਰਿਹਾ ਅਤੇ ਪਤਾ ਕਰਨਾ ਚਾਹ ਰਿਹਾ ਕਿ ਅਸਲ ਵਿੱਚ ਪੂਰਾ ਮਾਮਲਾ ਹੈ ਕੀ ਹੈ, ਕਿਉਂਕਿ ਇਸ ਪੂਰੇ ਮਾਮਲੇ ਨੂੰ ਰੋਲੇ ਗੋਲੇ ਵਿੱਚ ਵੀ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਅਸੀਂ ਬਹਿਸਾਂ ਕਰਦੇ ਹਾਂ। ਪਰ ਦੋਨੋਂ ਵਕੀਲ ਹੈ, ਇੱਕ ਭਰਾ ਅਤੇ ਇੱਕ ਇਹਨਾਂ ਦੇ ਕੇਸਾਂ ਦੀ ਪੈਰਵਾਈ ਕਰਦੇ ਪਏ ਅਤੇ 270 ਪੇਸ਼ੀਆਂ ਪੁੱਗ ਚੁੱਕੇ ਆ, ਦੋਨਾਂ ਨੂੰ ਸੁਣਨਾ ਪਊਗਾ ਅਤੇ ਉਸ ਤੋਂ ਬਾਅਦ ਕਿਸੇ ਤਰਕ ਅਤੇ ਨਤੀਜੇ ਆਧਾਰ 'ਤੇ ਇਹ ਸਾਰੀ ਚਰਚਾ ਨੂੰ ਸਮਾਪਤ ਕਰਨਾ ਪਵੇਗਾ। ਵਾਪਸ ਆ ਰਿਹਾ। ਜੇਲ੍ਹ 'ਚ 5 ਸਾਲ ਬਿਤਾ ਚੁੱਕਿਆ ਜੱਗੀ ਜੋਲ ਅਤੇ ਉਹਦੇ ਪਰਿਵਾਰਕ ਮੈਂਬਰ ਆ ਉਹ ਲਗਾਤਾਰ ਪਰੇਸ਼ਾਨ ਆ। ਗੁਰਪ੍ਰੀਤ ਜੀ, ਜਦੋਂ ਜੱਗੀ ਜੋਲ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ ਅਤੇ ਜਦੋਂ ਤੁਸੀਂ ਲੋਕਾਂ ਵਿੱਚ ਵਿਚਰਦੇ ਹੋ, ਕਿਉਂਕਿ ਤੁਸੀਂ ਬਹੁਤ ਕੰਪੇਨ ਛਿੜੀਆਂ ਹੋਈਆਂ, ਸੋਸ਼ਲ ਮੀਡੀਆ 'ਤੇ ਬਹੁਤ ਕੰਪੇਨ ਚੱਲਦੀ ਪਈ, ਲਗਾਤਾਰ ਚੱਲਦੀ ਪਈ ਹੈ, ਪਰ ਇੰਡੀਆ ਵਿੱਚ ਉਹਦਾ ਇੰਨਾ ਅਸਰ ਨਹੀਂ ਦਿਖਾਈ ਦਿੰਦਾ ਗਾ ਜੱਗੀ ਜੋਲ ਦੇ ਬਾਰੇ, ਗੁਰਪ੍ਰੀਤ ਜੀ? ਹਾਂਜੀ, ਦੇਖੋ ਇੰਡੀਆ ਦੇ ਉੱਤੇ ਤਾਂ ਅਸਰ ਨਹੀਂ ਹੁੰਦਾ, ਪਰ ਲੇਕਿਨ ਆਪਾਂ ਇਹ ਦੇਖਿਆ ਇੰਡੀਅਨ ਮੀਡੀਆ ਤਾਂ ਬਹੁਤ ਵੱਡੀ ਛੇਤੀ ਕੱਲ ਚੱਕਦਾ। ਹੁਣ ਅਸੀਂ ਪ੍ਰੋਟੈਸਟ ਲਿਖੇ ਸੀ, ਹੁਣ ਅਸੀਂ ਤਾਂ ਪਰਿਵਾਰ ਵੱਲੋਂ ਕੀਤਾ ਸੀ ਲੰਡਨ ਵਿੱਚ, ਕਿਉਂਕਿ ਅਸੀਂ ਇੱਥੇ ਯੂਕੇ ਵਿੱਚ ਹਾਂ, ਤਾਂ ਸੰਗਤ ਦਾ ਪਿਆਰ ਹੀ ਇੰਨਾ ਸੀ ਕਿ US, ਕੈਨੇਡਾ ਅਤੇ ਹੋਂਗਕੋਂਗ ਤੱਕ ਪ੍ਰੋਟੈਸਟ ਹੋਇਆ, ਤਾਂ ਹੁਣ ਪੰਜਾਬ ਵਿੱਚ ਵੀ ਇੱਕ ਲਿਖਿਆ ਚੱਲਾ ਵਾ ਪ੍ਰੋਟੈਸਟ ਜੱਗੀ ਜੋਲ ਵਾਸਤੇ। ਸੋ ਉਸ ਕਰਕੇ ਹੁਣ ਪਹਿਲੀ ਸਟੋਰੀ ਇਹ ਆਈ ਸੀ ਜਦੋਂ ਅਸੀਂ ਸਵੇਰ ਨੂੰ ਪ੍ਰੋਟੈਸਟ 'ਤੇ ਚੱਲੇ ਆ, US, ਕੈਨੇਡਾ, UK ਖਾਲਿਸਤਾਨੀਜ਼ ਪ੍ਰੋਟੈਸਟ ਫੋਰ KLF ਐਕਟਿਵਿਸਟ, ਇਹ ਆਈ ਸੀ ਇੰਡੀਅਨ ਮੀਡੀਆ ਦੀ ਰਿਪੋਰਟ। ਹੁਣ ਇਹ ਵਿੱਚ ਦੱਸੋ ਇਹਦੇ ਵਿੱਚ ਕਿੱਥੇ ਲਿਖਿਆ ਗਿਆ ਉਹਨਾਂ ਦੇ ਵਿੱਚ ਇੰਡੀਆ ਦੀ ਜਿਹੜੀ ਰਿਪੋਰਟ ਆਉਂਦੀ ਸੀ ਉਸ ਵੇਲੇ ਕਿ ਜੱਗੀ ਜੋਲ ਦੇ ਫੈਮਿਲੀ ਨੇ ਪ੍ਰੋਟੈਸਟ ਲਿਖਿਆ ਵਾ, ਉੱਥੇ ਸੰਗਤ ਦੀ ਸਪੋਰਟ ਮੰਗੀ ਹੈ, ਓਪਨਲੀ ਪੇਪਰ ਵਰਕ ਵੀ ਹੈਗਾ ਵਾ। ਤੁਸੀਂ KLF ਦੀ ਗੱਲ ਕੀਤੀ ਹੈ, ਜੱਗੀ ਜੋਲ ਨੇ ਘਰੇ ਕਦੇ KLF ਦਾ ਜ਼ਿਕਰ ਕੀਤਾ ਸੀ ਤੁਹਾਡੇ ਕੋਲੇ? ਦੇਖੋ KLF ਦਾ ਉਹਨਾਂ ਨੇ ਮੈਂਬਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਸਾਨੂੰ ਇਹ ਤਾਂ ਪਤਾ ਸੀ ਇੱਕ ਜਥੇਬੰਦੀ ਹੈਗੀ ਆ, ਪਰ ਜੋ ਉਹ ਇਲਜ਼ਾਮ ਲੱਗਾ, ਜੋ ਹੈਡਲਾਈਨ ਹੈ ਉਹਦੇ ਬਾਰੇ, ਉਹ ਤਾਂ ਸਾਨੂੰ ਅਸੀਂ ਤਾਂ ਉਹ ਨਹੀਂ ਕਿਸਾ ਪ੍ਰੋਟੈਸਟ ਕੀਤਾ, ਅਸੀਂ ਤਾਂ ਇਹ ਕਿਹਾ ਸੀ ਕਿ ਅਸੀਂ ਜੱਗੀ ਜੋਲ ਦੀ ਰਿਹਾਈ ਵਾਸਤੇ, ਕਿਉਂਕਿ 5 ਸਾਲ ਹੋ ਚੱਲੇ ਆ ਤਾਂ UK ਸਰਕਾਰ ਨੇ ਕੁਛ ਕੀਤਾ ਨਹੀਂ, ਜੋ ਉਹਨਾਂ ਦੀ ਪੋਲਿਸੀ ਆ ਉਹਨਾਂ ਨੇ ਪ੍ਰੂਵ ਨਹੀਂ ਕੀਤੀ, ਅਤੇ ਉਸ ਕਰਕੇ ਅਸੀਂ ਇਹ ਗਏ ਆ। ਲੇਕਿਨ ਜੋ ਇੰਡੀਅਨ ਮੀਡੀਆ ਵਾ ਉਹ ਤਾਂ ਹੋਰ ਤਰੀਕੇ ਨੂੰ ਗੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਵਾ। ਵੀਰ ਜੀ, ਗੱਲ ਇਹ ਆ ਜਾਂਦੀ ਆ ਐਂਡ ਆਫ ਦਾ ਡੇ, ਕਾਫੀ ਵੀਰੀ ਇੰਡੀਅਨ ਮੀਡੀਆ ਨੇ ਰਿਸਪੋਂਡ ਕਰਨ ਨੂੰ ਕੋਸ਼ਿਸ਼ ਕੀਤੀ ਆ ਕੈਂਪੇਨ ਨੂੰ। ਤੁਸੀਂ ਜੇ ਦੇਖੋਗੇ 2017 ਤੋਂ ਲੈ ਕੇ ਅੱਜ ਤੱਕ, ਜੇ ਜਿਹੜੇ UK ਵਾਲੇ ਕਹਿ ਦਿੰਦੇ ਸਾਨੂੰ ਕਿ ਅਸੀਂ ਜੱਗੀ ਦਾ ਕੇਸ ਰੇਜ਼ ਕਰਦੇ ਆ, ਤਾਂ ਇੰਡੀਆ ਵਾਲੇ ਕੋਈ ਜਵਾਬ ਨਹੀਂ ਦਿੰਦੇ, ਅਸੀਂ ਕੋਈ ਪ੍ਰੋਟੈਸਟ ਲਿਖ ਦਿੰਦੇ, ਝੱਟ ਇੰਡੀਅਨ ਹਾਈ ਕਮਿਸ਼ਨਰ ਬੋਲਣ ਲੱਗ ਪੈਂਦਾ ਵਾ। ਫਰਵਰੀ 2018 ਵਿੱਚ ਡੈਪਟੀ ਇੰਡੀਅਨ ਹਾਈ ਕਮਿਸ਼ਨਰ ਟੂ ਬ੍ਰਿਟਨ, ਉਹਨੇ ਕਿਹਾ ਸੀ ਅਸੀਂ ਜੱਗੀ ਜੋਲ ਨੂੰ 7 ਕੇਸ ਦੇ ਉੱਤੇ ਕਨਵਿਕਟ ਕਰ ਦੇਣਾ ਵੈਰੀ ਵੈਰੀ ਕੁਇਕਲੀ। 4 ਸਾਲ ਹੋ ਗਏ ਜੇ ਇਸ ਤੋਂ ਗੱਲ ਕੀਤੀ ਆ, ਜਦੋਂ ਉਹਨੇ ਗੱਲ ਕੀਤੀ ਸੀ, ਜਦੋਂ ਉਹਨੂੰ ਚੈਲੰਜ ਕੀਤਾ ਗਿਆ। ਹੁਣ ਇੰਡੀਆ ਵਿੱਚ ਤਾਂ ਚੱਲ ਪੈਂਦਾ ਵਾ, ਜੋ ਕਹਿਤਾ ਬੰਦੇ ਸੁਣ ਕੇ ਕਹਿ ਦਿੰਦੇ ਆ, ਜਿਹੜਾ UK ਵਿੱਚ ਆ, ਹੁਣ ਫਿਰ ਜਰਨਲਿਜ਼ਮ ਤਾਂ ਫਿਰ ਹੋਣੀ ਚਾਹੀਦੀ ਆ। ਉਹਦੇ ਵਿੱਚ ਜਦੋਂ ਸਵਾਲ ਪੁੱਛੇ ਗਏ ਜਰਨਲਿਸਟ ਵੱਲੋਂ ਡੈਪਟੀ ਹਾਈ ਕਮਿਸ਼ਨ ਨੂੰ, ਉਹ ਕਹਿੰਦਾ ਨਹੀਂ ਨਹੀਂ ਸੋਰੀ ਵੀ ਆਰ ਪ੍ਰੋਸੈਸਿੰਗ, ਫਿਰ ਉਹਨੇ ਇੱਦਾਂ ਗੋਲ ਮੋਲ ਗੱਲ ਕਰਤੀ। ਉਹ ਤੋਂ ਬਾਅਦ ਜੋ ਡੈਪਟੀ ਹਾਈ ਕਮਿਸ਼ਨਰ ਮੁੜ ਕੇ ਜੱਗੀ ਜੋਲ ਦੇ ਕੇਸ ਦੇ ਉੱਤੇ ਬੋਲਿਆ ਨਹੀਂ। ਸੋ ਇਸ ਕਰਕੇ ਜੋ ਪ੍ਰਜੈਂਟ ਕੀਤਾ ਜਾਂਦਾ ਇੰਡੀਆ ਵਿੱਚ ਆਲਵੇਜ਼ ਫੈਕਚੁਅਲ ਨਹੀਂ ਹੁੰਦਾ। ਜਦੋਂ ਕੋਈ ਜਰਨਲਿਸਟ ਸਾਰੀ ਗੱਲ ਸਾਡੀ ਸੁਣਦਾ ਵਾ, ਜਦੋਂ ਦੇਖਦਾ ਵਾ ਕਿ ਸਰ ਜੱਗੀ ਜੋਲ ਨੂੰ ਨਹੀਂ ਭਰਿਆ ਗਿਆ, ਸਾਰੇ ਪਰਿਵਾਰ ਨੂੰ ਵੀ ਨਾਲ ਹੀ ਕੈਦ ਕੀਤਾ ਗਿਆ ਵਾ। ਜੱਗੀ ਜੋਲ ਨੂੰ 2 ਹਫ਼ਤੇ ਹੋਏ ਸੀ ਉਹਦੇ ਵਿਆਹ ਹੋਏ ਨੂੰ, ਜਦੋਂ ਉਹਦੇ ਘਰਵਾਲੀ ਦੇ ਸਾਹਮਣੇ ਉਹਨੂੰ ਅਗਵਾ ਕੀਤਾ ਗਿਆ ਅਤੇ ਉਹਨੂੰ ਉਦੋਂ ਦਾ ਲੈ ਕੇ ਗਏ। ਸੋ ਉਸ ਕਰਕੇ ਉਹਦੀ ਘਰਵਾਲੀ ਵੀ ਵੇਖੀ ਆ ਅੱਜ, ਜਿਹਨੂੰ ਆਪਣੀ 5ਵਾਂ ਸਾਲ ਹੋਣਾ ਚਾਹੀਦਾ ਸੀ ਆਪਣੀ ਵੈਡਿੰਗ ਐਨੀਵਰਸਰੀ ਦਾ, ਅਤੇ ਉਹ ਹਜੇ ਵੀ ਵੇਟ ਕਰਦੀ ਹੈ ਕਿ ਆਪਣੇ ਹਸਬੈਂਡ ਨਾਲ ਲਾਈਫ ਸ਼ੁਰੂ ਕਿੱਥੇ ਰਹਿ ਰਹੇ ਇਸ ਵਕਤ, ਦੱਸ ਸਕਦੇ ਹੋ ਤੁਸੀਂ?
यूके ਵਿੱਚ ਸਾਡੇ ਨਾਲ ਹੈ, ਸਾਡੇ ਘਰ ਵਿੱਚ। ਤੇ ਉਹਨਾਂ ਨਾਲ ਵੀਡੀਓ ਕਾਨਫਰੰਸਿੰਗ ਤੇ ਗੱਲਬਾਤ ਹੁੰਦੀ ਹੈ? ਨਹੀਂ, ਜਿੰਨੀ ਹੁੰਦੀ ਹੈ ਸਾਡੇ ਨਾਲ ਉਹੀ ਗੱਲ ਹੁੰਦੀ ਹੈ ਜੱਗੀ ਨਾਲ। ਸਾਡੀ ਤਕਰੀਬਨ ਸਾਨੂੰ 5 ਸਾਲ ਵਿੱਚ 9 ਤੋਂ 10 ਵਾਰੀ ਸਾਡੀ ਗੱਲ ਹੋਈ ਹੈ ਜੱਗੀ ਨਾਲ। ਪਹਿਲੋਂ 2 ਅਪ੍ਰੈਲ 2019 ਤੱਕ ਜੱਗੀ ਦੀ ਵਾਈਫ ਇੰਡੀਆ ਵਿੱਚ ਸੀ, ਉਹਦੀ ਮੁਲਾਕਾਤ ਹੁੰਦੀ ਸੀ ਨਾਭੇ ਜੇਲ੍ਹ ਵਿੱਚ। ਉਸ ਤੋਂ ਬਾਅਦ ਦੀ ਜੱਗੀ ਦੀ ਵਾਈਫ ਇੱਥੇ ਯੂਕੇ ਵਿੱਚ ਆ, ਤਾਂ ਸਾਨੂੰ ਵਾਪਸ ਇੱਥੇ ਦੀ ਸਰਕਾਰ ਨੂੰ ਦੇਣੀ ਪਈ ਆ ਹਿਊਮੈਨੀਟੇਰੀਅਨ ਪ੍ਰੋਟੈਕਸ਼ਨ, ਕਿਉਂਕਿ ਉਹਨੂੰ ਵੀ ਖਤਰਾ ਹੋਇਆ ਜੇ ਉਹ ਵਾਪਸ ਇੰਡੀਆ ਆਉਂਦੀ ਹੈ। ਠੀਕ ਹੈ ਜਸਪਾਲ ਸਿੰਘ ਮੰਜਪੁਰ, ਬੜਾ ਮੈਨੂੰ ਇਹ ਅਜੀਬ ਲੱਗਿਆ ਕਿ ਜਿਸ ਤਰੀਕੇ ਇਹਨਾਂ ਨੇ ਕਿਹਾ ਕਿ 5 ਸਾਲ ਦੇ ਵਿੱਚ ਸਿਰਫ 9-10 ਵਾਰ ਗੱਲਬਾਤ ਹੋਈ ਹੈ। ਨਹੀਂ, ਉਹਦੇ 'ਚ ਇਹੀ ਆ ਵੀ ਜਦੋਂ ਫੋਨ ਤੇ ਗੱਲ ਕਰਾਉਂਦੇ ਆ ਉਹਦੇ 'ਚ ਇੱਕ ਤਾਂ ਦਿੱਲੀ ਜਾਣ ਤੋਂ ਬਾਅਦ ਸਿਰਫ ਉਹਨਾਂ ਨੇ ਕਿਹਾ ਬਲੱਡ ਰਿਲੇਸ਼ਨ ਹੀ ਮੁਲਾਕਾਤ ਕਰ ਸਕਦਾ, ਤੇ ਉਹ ਬਲੱਡ ਰਿਲੇਸ਼ਨ ਇੱਥੇ ਹੈ ਨਹੀਂ ਕੋਈ ਵੀ ਉਹਨਾਂ ਦੇ ਇਨ-ਲਾਅਸ ਦੀ। ਇੱਕ ਵਾਰ ਕੋਰਟ ਦੀ ਪਰਮਿਸ਼ਨ ਦੇ ਨਾਲ 1-2 ਕੋਰਟ 'ਚ ਜਦੋਂ ਉਹਨਾਂ ਦੀ ਪੇਸ਼ੀ ਪਈ, ਸੋ ਉਦੋਂ ਕੋਰਟ ਦੀ ਇਜਾਜ਼ਤ ਨਾਲ ਉੱਥੇ 5-5 ਮਿੰਟ ਉਹਨਾਂ ਨੂੰ ਮਿਲੇ ਆ। ਸੋ ਦੂਸਰੀ ਜਿਹੜੀ ਫੋਨ ਤੀ ਆ ਉਹ ਜੇਲ੍ਹ ਐਡਮਿਨਿਸਟ੍ਰੇਸ਼ਨ ਜਿਹੜਾ ਕਰਾਉਂਦਾ ਹੈਗਾ, ਸੋ ਲੋਕਲ ਕਰਾ ਦਿੰਦੇ ਉਹ, ਇੰਟਰਨੈਸ਼ਨਲ ਨੂੰ ਫਿਰ ਥੋੜ੍ਹਾ ਜਿਹਾ ਅਵਾਇਡ ਕਰਦੇ ਆ। ਫਿਰ ਜਦੋਂ ਪਹਿਲਾਂ ਜੇਲ੍ਹ ਨੰਬਰ 3 'ਚ ਸੀ ਤਾਂ ਉਹਦੀ VC ਰਾਹੀਂ ਵੀਡੀਓ ਕਾਨਫਰੰਸਿੰਗ ਜਦੋਂ ਕੋਵਿਡ ਦੇ ਦੌਰਾਨ ਉਦੋਂ ਉਹਨਾਂ ਨੇ ਕਰਵਾਈ ਹੈਗੀ ਆ, ਅਤੇ ਹੁਣ ਜਦੋਂ 5 ਨੰਬਰ ਜੇਲ੍ਹ 'ਚ ਆ ਤਾਂ ਉਹਨਾਂ ਨੇ ਡਿਸਲੋਕ ਕਰਤੀ ਵੀ ਨਹੀਂ, ਅਸੀਂ ਨਹੀਂ ਕਰਵਾ ਸਕਦੇ। ਸੋ ਅਸੀਂ ਉਹ ਪਟਿਆਲਾ ਹਾਊਸ ਵੀ ਐਪਲੀਕੇਸ਼ਨ ਲਾਈ ਹੈਗੀ ਆ ਵੀ ਜੇ ਹੋਰ ਕੈਦੀਆਂ ਨੂੰ ਉਹ ਸਹੂਲਤ ਮਿਲਦੀ ਹੈਗੀ ਆ, ਅਤੇ ਇਹਦਾ ਹੀ ਰੈਲੇਵੈਂਟ ਆ ਵੀ ਉਹ ਬੰਦਾ UK ਬੈਠਾ, ਉਹਦਾ ਰਿਲੇਸ਼ਨ ਬ੍ਰਦਰ ਫਾਦਰ ਜਾਂ ਵਾਈਫ ਜਾਂ ਉਹ ਇੰਡੀਆ ਦੇ ਕਿਸੇ ਸ਼ਹਿਰ ਦੇ ਵਿੱਚ ਹੈਗਾ। ਸੋ ਅਸੀਂ ਮੋਗੇ ਅਦਾਲਤ ਦੇ ਵਿੱਚ ਵੀ ਲਾਈ ਹੈ, ਜੇ ਜੇ ਇਸ ਸੰਬੰਧ 'ਚ ਜੇਲ੍ਹ ਸੁਪਰਡੈਂਟ ਨੂੰ ਨੋਟਿਸ ਜਿਹੜਾ ਹੋਇਆ ਹੋਇਆ ਉਹਦਾ ਕੋਈ ਜਵਾਬ ਦੇਣ ਵੀ ਕਿ ਉਹ ਕਿਉਂ ਨਹੀਂ ਕਰਵਾ ਰਹੇ। ਚਲੋ ਮਾਂਜਪੁਰ ਜੀ, ਮੈਨੂੰ ਇੱਕ ਚੀਜ਼ ਤੁਸੀਂ ਦੱਸੋ, ਆਖਰੀ ਸਵਾਲ ਤੁਹਾਨੂੰ ਮੈਂ ਕਰ ਰਿਹਾ, ਇਹਨਾਂ ਕੇਸਾਂ ਦੇ ਵਿੱਚ ਕਿੰਨੀ ਜਲਦੀ ਸੁਣਵਾਈ ਹੋ ਸਕਦੀ? ਕਿਉਂਕਿ ਨਵੰਬਰ ਵਿੱਚ ਵੀ ਕੁਝ ਤਰੀਕਾ ਹੈਗੀਆਂ, ਦਸੰਬਰ ਵਿੱਚ ਵੀ ਕੋਈ ਤਰੀਕਾ ਹੈਗੀਆਂ, ਜੋ ਸਾਡੇ ਕੋਲ ਜਾਣਕਾਰੀ ਹੈਗੀ ਹੈ, ਕਿੰਨੀ ਜਲਦੀ ਹੋ ਸਕਦਾ? ਕਿਉਂਕਿ ਕੇਸ ਜ਼ਿਆਦਾ, ਤੁਸੀਂ ਕਹਿੰਦੇ ਸੁਣਵਾਈਆਂ ਵੀ ਜਲਦੀ ਹੋਣ, ਟ੍ਰਾਇਲ ਹੈ ਜਿਹੜਾ ਸਮਾਪਤ ਹੋਵੇ, ਇਹ ਸਾਰੇ ਕੇਸ ਅੱਗੇ ਵਧਣ, ਕੀ ਕਿਵੇਂ ਕਰੋਗੇ ਸਾਰਾ, ਇਹ ਪ੍ਰੋਸੀਜਰ ਕੀ ਹੈ? ਨਹੀਂ, ਉਹਦੇ 'ਚ ਤਾਂ ਦੇਖੋ ਹੁਣ ਜਦੋਂ ਚਾਰਜ ਫਰੇਮ ਹੋ ਕੇ ਐਵੀਡੈਂਸ 'ਤੇ ਪਹਿਲੀਆਂ ਤਰੀਕਾਂ ਹੈਗੀਆਂ 28 ਤੇ 29 ਨਵੰਬਰ, ਬਾਕੀ ਅਜੇ ਕੇਸਾਂ ਦੇ ਵਿੱਚ 3 ਕੇਸਾਂ 'ਚ ਅਜੇ ਚਾਰਜ ਫਰੇਮ ਹੋ ਕੇ ਐਵੀਡੈਂਸ ਦੇ ਉੱਤੇ ਕੇਸ ਆਏ ਹੈਗੇ ਆ, ਅਤੇ ਬਾਕੀ 5 ਕੇਸਾਂ 'ਚ ਅਜੇ ਚਾਰਜ ਫਰੇਮ ਨਹੀਂ ਹੋਏ, 2 ਦੇ ਤਾਂ ਅਜੇ ਆਰਡਰ ਵੀ ਨਹੀਂ ਹੋਏ ਅਜੇ। ਸੋ ਉਹਨਾਂ ਦੇ ਨਾਲ ਇਕੱਠੇ ਚਲਾਉਂਦੇ ਉਹ NIA ਦੇ ਉੱਤੇ, ਅਸੀਂ ਤਾਂ ਹਰੇਕ ਜੋ ਐਵੀਡੈਂਸ ਦੀ ਡੇਟ ਆ ਉੱਥੇ ਜਾਵਾਂਗੇ, ਅਤੇ ਜੇ ਜੋ ਐਵੀਡੈਂਸ ਹੋਊਗਾ ਉਹਨੂੰ ਅਸੀਂ ਕਰੋਸ ਕਰਾਂਗੇ ਜੋ ਸਾਡੇ ਹੁਣੇ ਆ, ਵੀ ਕੇਸ ਤਾਂ ਇਕੱਠਾ ਹੀ ਚੱਲਣਾ। ਜੱਗੀ ਜੌਹਲ ਨਾਲ ਸੰਬੰਧਿਤ ਤਾਂ ਸਿਰਫ ਹਰੇਕ ਕੇਸ ਦੇ ਵਿੱਚ 150-150 ਗਵਾਹ ਆ, ਜੱਗੀ ਜੌਹਲ ਨਾਲ ਸੰਬੰਧਿਤ ਸਿਰਫ 2 ਗਵਾਹ ਹੈਗੇ ਆ ਜਿਹੜੇ ਉਹ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਆ, ਅਤੇ ਸੋ ਉਹ 2 ਹੀ ਗਵਾਹ ਆ, ਬਾਕੀ ਕੇਸ ਇਕੱਠਾ ਚੱਲਣਾ ਵੀ ਜਿਹੜੇ ਬਾਕੀ ਬੰਦੇ ਹੈਗੇ ਉਹਨਾਂ ਦੇ ਆ, ਉਹ 100-100 ਗਵਾਹ ਆ, ਉਹ ਸਾਰਾ ਚੱਲਣਾ, ਪਰ ਲੰਬਾ ਚੱਲਦਾ ਇੱਥੇ। ਭਾਵੇਂ ਸੁਪਰੀਮ ਕੋਰਟ ਨੇ ਕਿਹਾ ਵੀ ਆਰਟੀਕਲ 21 ਦੇ ਤਹਿਤ ਬੰਦੇ ਦੀ ਉਹ ਇੱਕ ਲਿਬਰਟੀ ਹੈਗੀ ਆ, ਤੁਸੀਂ ਬੰਦੇ ਨੂੰ ਅੰਡਰ ਟ੍ਰਾਇਲ ਨਹੀਂ ਨਾ ਸਮਾਂ ਰੱਖ ਸਕਦੇ, ਕਿ ਇਹ ਨਜੀਬ ਅਸੀਂ NIA ਜਿਹੜੀ ਜੱਜਮੈਂਟ ਆ ਉਸੇ ਬੇਸ 'ਤੇ ਉਹਨੂੰ ਇੱਕ ਕੇਸ 'ਚੋਂ ਮਿਲੀ ਹੈਗੀ ਬੇਲ, ਅਸੀਂ ਬਾਕੀਆਂ 'ਚੋਂ ਵੀ ਹੁਣ ਬੇਲ ਵਾਲੇ ਪਾਸੇ ਨੂੰ ਅਸੀਂ ਪ੍ਰੈਫਰ ਕਰਾਂਗੇ ਵੀ ਟ੍ਰਾਇਲ ਤਾਂ ਮੁੱਕਦਾ ਦਿਸਦਾ ਨਹੀਂ, ਸੋ ਬੇਲ ਸਾਨੂੰ ਮਿਲੇ। ਠੀਕ ਹੈ, ਚਲੋ ਬਹੁਤ ਧੰਨਵਾਦ ਜਸਪਾਲ ਸਿੰਘ ਮਾਜਪੁਰ ਤੁਹਾਡਾ, ਅਤੇ ਗੁਰਪ੍ਰੀਤ ਸਿੰਘ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਵਕਤ ਕੱਢਿਆ, ਕਿਉਂਕਿ ਤੁਸੀਂ ਇਸ ਵਕਤ ਆਪਣੇ ਭਰਾ ਦੇ ਲਈ, ਪਰਿਵਾਰ ਦੇ ਲਈ ਜਿਹੜੀ ਲੜਾਈ ਲੜਦੇ ਪਏ ਹੋ ਉਹਦੇ 'ਚ ਵਕਤ ਕੱਢਣਾ ਬਹੁਤ ਔਖਾ ਹੈ। ਬਹੁਤ ਧੰਨਵਾਦ ਤੁਹਾਡਾ ਦੋਨਾਂ ਦਾ, ਗੁਰਪ੍ਰੀਤ ਸਿੰਘ ਜੀ, ਜਸਪਾਲ ਸਿੰਘ, ਤੁਹਾਡਾ ਬਹੁਤ ਧੰਨਵਾਦ। ਜੱਗੀ ਜੌਹਲ ਦੇ ਬਾਬਤ ਅਸੀਂ ਗੱਲਬਾਤ ਕੀਤੀ ਹੈ, ਪਰਿਵਾਰ ਤੋਂ ਸਾਰਾ ਇਹ ਮੁੱਦਾ ਸਮਝਿਆ, ਇਸ ਤੋਂ ਇਲਾਵਾ ਉਹਨਾਂ ਦੇ ਵਕੀਲ ਜਸਪਾਲ ਸਿੰਘ ਮਾਜਪੁਰ ਹੋਰਾਂ ਤੋਂ ਪੂਰਾ ਮੁੱਦਾ ਸਮਝਿਆ, ਦੋਨੋਂ ਖੁਦ ਵਕੀਲ ਵੀ ਹੈਗੇ ਆ, ਅਤੇ ਕਹਿੰਦੇ ਇਨਸਾਫ਼ ਦੀ ਆਸ ਵੀ ਹੈਗੀ ਹੈ, ਪਰ ਜਦੋਂ ਇਨਸਾਫ਼ ਮਿਲਣ ਵਿੱਚ ਦੇਰੀ ਹੁੰਦੀ ਕਿ ਉਹ ਸ਼ੱਕ ਵੀ ਹੈਗਾ, ਪਰ ਜੋ ਇੱਥੇ ਕੇਸ ਚੱਲਦਾ ਪਿਆ ਹੈਗਾ ਉਹਦੇ ਵਿੱਚ ਸਬੂਤ ਕਿੰਨੇ ਮਜ਼ਬੂਤ ਹੈਗੇ ਹੈ, ਉਸ ਕੇਸ ਦੇ ਵਿੱਚ ਕਿੰਨੀਆਂ ਕਾਰਵਾਈਆਂ ਹੋਰ ਪੈਣਗੀਆਂ, ਕਿੰਨੀਆਂ ਤਰੀਕਾਂ ਹੋਰ ਪੈਣਗੀਆਂ, ਪਰ ਜੱਗੀ ਜੌਹਲ ਦੇ ਮਾਮਲੇ ਵਿੱਚ 5 ਸਾਲ ਬੀਤ ਚੁੱਕੇ ਹੈ, ਅਤੇ ਇਸ ਪੂਰੇ ਮਾਮਲੇ ਦਾ ਨਿਪਟਾਰਾ ਕਦੋਂ ਹੋਵੇਗਾ, ਅਸੀਂ ਉਡੀਕ ਇਹੀ ਕਰ ਰਹੇ ਹਾਂ। ਬਹੁਤ ਧੰਨਵਾਦ।